बहुत ही सत्कारयोग भैनों ते भरावो, वाहिगुरू जी का खालसा, वाहिगुरू जी की फतेह। मैं समा इस करके थोड़ा पहला लिया, स्टेट सैकटरी बेनती की कि बहुत ही जरूरी मीटिंग दिल्ली के वकीलों नाल रखी है। थोनू इस गल का पता है कि 26 तरीक दियां घटनावां तो बाद बहुत सारे नौजवान अजे भी लापता हैं, बहुत सारे नौजवान ते किसान जेलों के विच बंद हैं, जिहड़ा तुहाडी सारयां दी भी फिक्रमंदी है ते संयुक्त किसान मोर्चा की भी फिक्रमंदी है। मैनू तां इस गल की हैरानी है कि पूरे 10 दिन हो गए अज 26 दी घटनावां नूं, अजे भी दिल्ली की जाबर पुलिस है जो अजे भी परचे दर्ज कर रही है। कल ही सानू कुछ FIR का पता चलिया जिहड़ियां परसों के चौथे दर्ज कीतियां गईयां, और जे उन्हां केसां नूं पढ़ो तो हैरानी इस गल की है कि 26 नूं घटनावां होईयां, जिहड़े इस रूट ते गए लाल किले पहुंचे वह गल तो वक्री है, पर जिहड़े किसान ते नौजवान पुलिस के डर तो मारे या किसी होर करन करके रास्ता भुल गए, कोई पंजाबी बाग पहुंचे, कोई धौले कुए पहुंचे, कोई कितने पहुंचे, पुलिस ने उन्होंने बख्शिया नहीं। बड़ी हैरानी हो रही है FIR पढ़ के कि वक्र विखरिया थावां तो फड़ के अज परचे दर्ज किए जा रहे हैं। थोड़ी जानकारी दे 120 लोग जिहड़े बहुत ही सख्त धाराओं के अंदर जिन्हों की जमानत नहीं हो सकती वह वख वख जेलों के विच ने, तिहाड़ जेल से दूजिया जेलों के विच ने, और उस तो अलावा 38 नौजवान किसान वह सन जिहड़े अजे लापता सी। असी बड़ी कोशिश की, बड़ा IT सैल से बेनती की और अपने फोनों से बेनती की कि सानू जानकारी दो वो किहड़े नौजवान ने, किहड़े पिंडां दे ने। जदों सानू लिस्ट मिली जेलों की तो 20 नौजवान ते किसान तो पता चलिया कि जेलों के विच पहले ही बंद ने, और जिहड़े बाहर लापता सन उन्होंने पिंडां दे विचों कई फोन आए अज सवेरे कि साढ़े नौजवान किसान घरां दे विच परत गए, पर अजे भी दोस्तों 18 के 20 ने जिन्हों का 10 दिनों तो बाद भी पता नहीं चल रहा। मैं समझना कि बड़ी घोर जड़ी बेइंसाफी है और घोर उलंघना मनुखी अधिकारां दी भी वह पुलिस कर रही है, जिहड़ी पुलिस नूं कानून नूं लागू करन दा और कानून की राखी करन दा जिहड़ी ड्यूटी दित्ती है। उन्हां दी ड्यूटी तां इह बनदी सी कि जिस दिन भी वह नौजवान लापता होए या थाने दे विच गए उन्हां दे घरां तलाह कर दित्ती जांदी, पर कीती नहीं। यह ड्यूटी संयुक्त किसान मोर्चा ने साडी लीगल टीम दी लाई, असी पिछले 4-5 दिन तो इस गल दे उपर लगे हुए हां। अज भी शाम नूं 5 बजे दिल्ली वकीलों नाल मीटिंग है, मैं उत्थे जाना है। जिहड़े भी नौजवान या किसान जेलों दे विच बंद ने उन्हां दी बेल दी पैरवाई की जा रही है, जिहड़े बाहर लापता ने उन्हां लई बड़ी कोशिश है। अज भी दिल्ली दे कमिश्नर पुलिस नूं अज वफद रखिया मिलण दा कि भई 10 दिन हो गए, 10 दिनों तो बाद ये लोग लापता क्यों ने, इन्ना जाबर राज, इन्ना नादरशाही राज, कानून की उलंघना तुसी आप ही उलंघ कर रहे हो, असी तो नहीं कर रहे। दूसरी गल ये है कि अज सारे पंजाब नहीं सारे देश दे विच 3 घंटे लिए चक्का जाम सी। पंजाब दे विचों रिपोर्टां ने कि 3 घंटे चक्का जाम केवल हाईवे नहीं सारियां लोकल सड़कां भी जड़ियां किसानां ने बंद कीतियां होईयां ने। ये 3 गल्लां दे खिलाफ सी, एक तो खेती कानून जिहड़े दे खिलाफ लड़ाई पिछले 2.5 महीने तो नहीं पंजाब च पिछले 6 महीने तो जारी है, वो खेती कानून काले कानूनां नूं सरकार वापस लवे। इहदे अंदर एक एक नुकता एक एक मादा जिहड़ी समेत मेरे कानून पढ़ के सरकार नूं लाजवाब कीता। यह गल साथी कह रहा सी कि सेंटर का कानून बना ही नहीं सकता, खेतीबाड़ी सूबियां दा विषय, सरकार इस दे उपर घिरी रही। दूजी गल दे उपर घेरी कि साडियां सरकारी मंडियां बड़ी सोहणियां चलदियां सी, सानूं तां कोई दिक्कत नहीं, तुसीं प्राइवेट मंडियां क्यों पैदा कीतियां इन्हां दे मुकाबले, इहदा कोई जवाब नहीं। तीजी मंग इह सी, कहिंदे रहे कि जिहड़ा जरूरी वस्तां एक्ट है 1955 का बनया, अज तक तो सोध होई नहीं, तुसीं सोध करके सारे खाद पदार्थ उहदे विचों कढ दित्ते गए। जिहदा मायना यह है कि जिहड़े चोर बजारीए ने, ब्लैक करन वाले ने,
ਉਹਨਾਂ ਨੂੰ ਸਾਰੇ ਖਾਦ ਪਦਾਰਥਾਂ ਦਾ ਭੰਡਾਰ ਕਰਨ ਦਾ ਉਹਨਾਂ ਦੇ ਉੱਪਰ ਕੋਈ ਲਿਮਿਟ ਨਹੀਂ, ਕੋਈ ਬੰਦਿਸ਼ ਨਹੀਂ। ਤੁਸੀਂ ਖੁੱਲ੍ਹੀ ਛੁੱਟੀ ਦਿੱਤੀ ਤਾਂ ਇਹ ਕਾਨੂੰਨ ਕਾਲੇ ਨਹੀਂ ਹੈ ਫਿਰ। ਤਾਂ ਸਰਕਾਰ ਜਦੋਂ ਇਹ ਮੰਨੀ ਕਹਿੰਦੇ ਜੀ 10 ਨੁਕਤੇ ਮਾੜੇ ਨੇ, 10 ਦੀ ਅਸੀਂ ਸੋਧ ਕਰ ਦਿੰਦੇ ਹਾਂ। ਅਸੀਂ ਮੰਨਿਆ ਨਹੀਂ ਕਿ ਜੇ 10 ਨੁਕਤੇ ਮਾੜੇ ਨੇ ਤਾਂ ਸਾਰਾ ਕਾਨੂੰਨ ਮਾੜਾ ਕਿਉਂ ਨਹੀਂ, ਸਾਰੇ ਕਾਨੂੰਨ ਨੂੰ ਰੱਦ ਕਰੋ। ਫਿਰ ਕਹਿੰਦੇ ਜੀ ਸੁਪਰੀਮ ਕੋਰਟ ਤੋਂ ਕਰਾ ਲਓ। ਸੁਪਰੀਮ ਕੋਰਟ ਨੇ ਕਿਹਾ ਕਿ 2 ਸਾਲ ਲਈ ਕਾਨੂੰਨ ਸਟੇ ਕਰ ਦਈਏ, ਤਾਂ ਤੁਸੀਂ ਦੇਖ ਲਓ। ਅਸੀਂ ਕਿਹਾ ਵੀ ਜੇ ਕਾਨੂੰਨ ਸੁਪਰੀਮ ਕੋਰਟ ਵੀ ਕਹਿੰਦੀ ਹੈ ਕਿ ਕਾਨੂੰਨ ਇੰਨੇ ਮਾੜੇ ਨੇ, ਤੁਸੀਂ 10 ਉਹਦਾ ਕਰਨ ਲਈ ਤਿਆਰ ਹੋ, ਸੁਪਰੀਮ ਕੋਰਟ 2 ਸਾਲ ਲਈ ਉਹਨਾਂ ਦੇ ਉੱਪਰ ਰੋਕ ਲਾਉਣ ਲਈ ਤਿਆਰ ਹੈ, ਕਮੇਟੀ ਬਣਾਉਣ ਲਈ ਤਿਆਰ ਹੈ ਜਿਹੜੀ ਰਪੀਲ ਕਰਨ ਦੀ ਗੱਲ ਕਰੇ ਔਰ MSP ਦੇ ਕਾਨੂੰਨ ਬਣਾਵੇ, ਤਾਂ ਫਿਰ ਇਹ ਕਾਨੂੰਨ ਰੱਦ ਹੀ ਕਿਉਂ ਨਹੀਂ ਕਰਦੇ? ਤਾਂ ਸਰਕਾਰ ਇਸ ਗੱਲ ਦੇ ਉੱਪਰ ਅੜੀ ਹੋਈ ਹੈ ਕਿ ਤੁਸੀਂ ਰੱਦ ਸ਼ਬਦ ਨਾ ਵਰਤੋ, ਹੋਰ ਕਾਨੂੰਨ ਦਾ ਜੋ ਮਰਜ਼ੀ ਕਰਵਾ ਲਓ। ਤਾਂ ਫਿਰ ਕਾਨੂੰਨ ਰੱਖਣ ਦਾ ਕੀ ਫਾਇਦਾ? ਜੇ ਕਾਨੂੰਨ ਤੁਸੀਂ ਰੱਖੋਗੇ ਇੱਕ ਖਰੜਾ ਰਹੇਗਾ, ਤਾਂ ਫਿਰ ਇਹ ਹੋਇਆ ਅੱਜ 3 ਕਾਨੂੰਨ ਬਣੇ, ਕੱਲ੍ਹ ਨੂੰ ਤੁਸੀਂ 10 ਕਾਨੂੰਨ ਬਣਾਉਣੇ ਨੇ। BJP ਸਰਕਾਰ ਚਲੀ ਗਈ, ਕੋਈ ਹੋਰ ਸਰਕਾਰ ਆਈ ਉਹ ਸ਼ਾਇਦ ਇਸ ਤੋਂ ਵੀ ਖਤਰਨਾਕ ਕਾਨੂੰਨ ਬਣਾ ਦੇਵੇ। ਇਸ ਲਈ ਕਿਸਾਨ ਜਥੇਬੰਦੀਆਂ ਦਾ ਇਹ ਬੜਾ ਦ੍ਰਿੜ ਸਟੈਂਡ ਹੈ ਕਿ ਕਾਨੂੰਨ ਬੜੇ ਗਲਤ ਨੇ, ਕਾਲੇ ਨੇ, ਇਹਦਾ ਰੱਦ ਕਰਨੇ ਪੈਣੇ ਨੇ। ਮੋਦੀ ਜੀ ਨੇ ਪਰਸੋਂ ਚੌਥੇ ਕਹਿ ਦਿੱਤਾ ਕਿ ਮੈਂ ਤਾਂ ਇੱਕ ਕਾਲ ਦੀ ਦੂਰੀ 'ਤੇ ਹਾਂ, ਮੈਨੂੰ ਫੋਨ ਕਰੋ, ਇੱਕਦਮ ਗੱਲਬਾਤ ਕਰੋ। ਅਸੀਂ ਜਵਾਬ ਦਿੱਤਾ ਅਗਲੇ ਦਿਨ ਕਿ ਇੱਕ ਕਾਲ ਦੀ ਦੂਰੀ 'ਤੇ ਰਹੋ, ਤੁਹਾਡਾ ਧੰਨਵਾਦ, ਪਰ ਜੋ ਇਹ ਜਬਰ ਹੋ ਰਿਹਾ ਤੁਸੀਂ ਕਰ ਰਹੇ ਹੋ, ਇਹ ਜਬਰ ਦਾ ਪਹਿਲਾਂ ਬੰਦ ਕਰੋ, ਪਹਿਲਾਂ ਮਾਹੌਲ ਤਾਂ ਬਣਾਓ ਗੱਲਬਾਤ ਦਾ। ਇੱਕ ਪਾਸੇ ਦਾ 120 ਕਿਸਾਨ ਜੇਲ੍ਹਾਂ ਦੇ ਵਿੱਚ ਬੰਦ ਨੇ, 20 ਨੌਜਵਾਨ ਲਾਪਤਾ ਨੇ, 10 ਦਿਨ ਹੋਏ ਘਟਨਾ ਹੋਈ ਨੂੰ, ਦੂਜੇ ਪਾਸੇ ਇੰਟਰਨੈੱਟ ਸੇਵਾ ਇਹ ਲਗਾਤਾਰ ਬੰਦ ਚੱਲ ਰਹੀ ਹੈ, ਤੀਜੀ ਗੱਲ ਤੁਸੀਂ ਰੁਕਾਵਟਾਂ ਲਾ ਰਹੇ ਹੋ ਜਿਹੜੇ ਪੰਜਾਬ ਤੋਂ ਆਉਂਦੇ ਨੇ, ਗਾਜ਼ੀਪੁਰ ਵਾਲੇ ਪਾਸੇ, ਟਿੱਕਰੀ ਵਾਲੇ ਪਾਸੇ ਵੀ ਲੋਕ ਮੋਰਚੇ 'ਤੇ ਪਹੁੰਚਣੇ ਹੀ ਨਾ। ਆਹ ਪੱਤਰਕਾਰਾਂ ਦੇ ਉੱਪਰ ਰੋਕ ਹੈ। ਪਹਿਲਾਂ ਮੀਡੀਆ ਬਹੁਤ ਵੱਡੀ ਗਿਣਤੀ 'ਚ ਕਵਰ ਕਰਨੇ ਆਉਂਦੇ ਸੀ, ਆਹ ਪਿੱਛੇ ਸਾਡੀ ਇੰਟਰਵਿਊ ਕਰ ਰਹੇ ਸੀ ਮੀਡੀਆ ਵਾਲੇ, ਕਹਿੰਦੇ ਇੰਨੀਆਂ ਜ਼ਬਰਦਸਤ ਰੋਕਾਂ ਨੇ, ਕਾਰਡ ਦਿਖਾ ਕੇ ਬੈਰੀਕੇਡ ਟੱਪ ਕੇ ਕਈ ਵਾਰੀ ਚੋਰ ਵਾਲੇ ਰਸਤੇ ਤੋਂ ਇੱਥੇ ਪਹੁੰਚਣਾ ਪੈਂਦਾ। ਸਰਕਾਰ ਦੀ ਕੋਸ਼ਿਸ਼ ਹੈ ਕੋਈ ਆਵੇ ਹੀ ਨਾ, ਗੱਲ ਇਹਨਾਂ ਦੀ ਬਾਹਰ ਹੀ ਨਾ ਜਾਵੇ। ਗੋਦੀ ਮੀਡੀਆ ਦਾ ਸਾਨੂੰ ਹਾਲ ਪਤਾ ਹੈ, ਉਹਦਾ ਸਾਰਾ ਭੰਡੀ ਪ੍ਰਚਾਰ ਸਾਡੇ ਖਿਲਾਫ ਕਰ ਰਿਹਾ। ਜੇ ਥੋੜ੍ਹਾ ਬਹੁਤ ਮੀਡੀਆ ਹੈ ਵੀ ਹੈ ਉਹਨੂੰ ਵੀ ਆਉਣ ਨਹੀਂ ਦੇ ਰਹੇ। ਵੱਡੀ ਵੱਡੀਆਂ ਜਿਹੜੇ ਕਿੱਲ ਗੱਡ ਗਏ ਸੜਕ ਦੇ ਉੱਪਰ, ਜਿਹੜੀ ਬੈਰੀਕੇਡ ਲਾਉਣੇ, ਬੈਰੀਕੇਡਾਂ ਦੇ ਵਿੱਚ ਕੰਧਾਂ ਖੜੀਆਂ ਕਰ ਦੇਣੀਆਂ, ਇਹ ਸੰਕੇਤ ਕੀ ਦੇ ਰਹੀ ਹੈ ਸਰਕਾਰ? ਸੰਕੇਤ ਇਹ ਹੈ ਕਿ ਜਬਰ ਦੇ ਰਸਤੇ ਉਹ ਵਧਾਓ, ਜਾਬਰੀ ਕਦਮ ਜ਼ਿਆਦਾ ਲਓ ਤਾਂ ਕਿ ਜਿਹੜੇ ਲੋਕ ਨੇ ਇਹ ਮੋਰਚੇ ਵਿੱਚ ਨਾ ਆ ਸਕਣ। ਪਰ ਸਰਕਾਰ ਬੜੀ ਭੁਲੇਖੇ ਦੇ ਵਿੱਚ ਹੈ ਦੋਸਤੋ, ਗੱਲ ਲੰਬੀ ਨਹੀਂ ਕਰਨੀ। 26 ਤਰੀਕ ਤੋਂ ਬਾਅਦ ਜਿੰਨੇ ਸਰਕਾਰ ਨੇ ਫਿਰਕੂ ਪੱਤਾ ਖੇਡਿਆ ਹਿੰਦੂ ਦੇ ਸਿੱਖਾਂ ਨੂੰ ਲੜਾਉਣ ਦੇ ਲਈ, ਬਹੁਤ ਖਤਰਨਾਕ ਸਾਜਿਸ਼ ਖੇਡੀ, ਔਰ ਇਹ ਜਿਹੜੇ ਸਾਰੇ ਜਿਹੜੇ ਜਬਰ ਕਰਨ ਵਾਲੇ ਕਦਮ ਉਠਾਏ, ਮੋਰਚਾ ਜ਼ਿਆਦਾ ਅੱਗੇ ਵਧਿਆ। 26 ਤਰੀਕ ਤੋਂ ਪਹਿਲਾਂ ਔਰ 26 ਤਰੀਕ ਤੋਂ ਬਾਅਦ ਜਿਹੜਾ ਮੋਰਚਾ ਹੈ ਇਹਦੇ ਵਿੱਚ ਗੁਣਾਤਮਕ ਬੜਾ ਭਾਰੀ ਫਰਕ ਹੈ। ਅੱਜ ਸਾਰੇ ਪੰਜਾਬ ਤੋਂ ਪੰਚਾਇਤਾਂ ਨੇ ਮਤੇ ਪਾਸ ਕਰਕੇ ਹਰ ਘਰ ਤੋਂ ਇੱਕ ਨੌਜਵਾਨ ਕਿਸਾਨ ਨੇ ਮੋਰਚੇ ਦੇ ਵਿੱਚ ਆਉਣਾ, ਫੰਡ ਇਕੱਠਾ ਕੀਤਾ, ਟਰਾਲੀਆਂ ਦੀਆਂ ਟਰਾਲੀਆਂ ਬਦਲ ਕੇ ਆਉਂਦੇ ਨੇ। ਮੈਨੂੰ ਕੱਲ੍ਹ ਦੱਸਿਆ ਕਿ ਸਾਡਾ ਜੀ ਇੱਕ ਹਫ਼ਤਾ ਹੋ ਗਿਆ, ਹੁਣ ਹਫ਼ਤੇ ਬਾਅਦ ਅਸੀਂ ਚੱਲੇ ਹਾਂ, ਦੂਸਰੀ ਟੀਮ ਹਫ਼ਤੇ ਬਾਅਦ ਆਏਗੀ। ਅੱਜ ਉਹ ਕਿਸਾਨ ਜਿਹੜੇ ਕਿਸਾਨ ਸਹੀ ਮਾਨਿਆਂ ਦੇ ਵਿੱਚ ਜਿਨ੍ਹਾਂ ਨੇ ਖੇਤੀ ਕਾਨੂੰਨਾਂ ਨੂੰ ਸਮਝਿਆ ਔਰ ਖੇਤੀ ਕਾਨੂੰਨ ਨੂੰ ਰੱਦ ਕਰਨ ਦੀ ਲੜਾਈ ਲੜ ਰਹੇ ਨੇ, ਇਹ ਮੋਰਚੇ 'ਚ ਅੱਜ ਉਹ ਕਿਸਾਨ ਸ਼ਾਮਿਲ ਹੈ। ਸੋ ਸਰਕਾਰ ਦੀਆਂ ਅੱਖਾਂ ਖੁੱਲ੍ਹ ਜਾਣੀਆਂ ਚਾਹੀਦੀਆਂ ਨੇ। 26 ਤਰੀਕ ਤੋਂ ਬਾਅਦ ਅਸਲੀ ਲੜਾਈ ਇਹ ਸ਼ੁਰੂ ਹੋਈ ਹੈ। ਪਹਿਲਾਂ ਲੜਾਈ ਕੁਝ ਹੋਰ ਤਰ੍ਹਾਂ ਦੀ ਸੀ, ਲੜਾਈ ਦੇ ਪੜਾਅ ਨੇ, ਇੱਕ ਇੱਕ ਪੜਾਅ ਲੰਘ ਕੇ ਮੋਰਚਾ ਦੂਜੇ ਪੜਾਅ ਦੇ ਵਿੱਚ ਦਾਖਲ ਹੋ ਰਿਹਾ। ਇਹ ਮੋਰਚਾ 26 ਤੋਂ ਬਾਅਦ ਬੜੇ ਫੈਸਲਾਕੁਨ ਪੜਾਅ ਦੇ ਵਿੱਚ ਦਾਖਲ ਹੋਇਆ ਔਰ ਲੜਾਈ ਹੈ ਜਿਹੜੀ ਮੈਂ ਕਹਿੰਦਾ ਹੁਣ ਬਿਲਕੁਲ ਸਿੱਧੀ ਹੋ ਗਈ ਹੈ। ਲੜਾਈ ਨੂੰ ਖਰਾਬ ਕਰਨ ਵਾਲੇ, ਸਾਨੂੰ ਕਿਰਾਹੇ ਪਾਉਣ ਵਾਲੇ ਸਾਰੇ ਜਿਹੜੇ ਤੁਸੀਂ ਕੱਢ ਕੇ ਬਾਹਰ ਰੱਖ ਦਿੱਤੇ। ਇਸ ਲਈ ਲੜਾਈ ਬਿਲਕੁਲ ਸਿੱਧੀ ਹੈ। ਅੱਜ ਵੀ ਸਮਝੋ ਜਿਹੜੇ ਲੱਖਾਂ ਦੀ ਗਿਣਤੀ ਦੇ ਲੋਕ ਆ ਰਹੇ ਨੇ, ਤੁਸੀਂ ਪਹਿਰਾ ਬਰਦਾਰੀ ਕਰੋ, ਉਹਨਾਂ ਦਾ ਸਮਝੋ, ਆਪਣਾ ਧਿਆਨ ਰੱਖੋ ਤਾਂ ਕਿ 26 ਵਾਲੀ ਗਲਤੀ ਦੁਬਾਰਾ ਨਾ ਹੋਵੇ। ਸਾਡੀ ਲੜਾਈ ਸਿਹਤ ਕੇਵਲ ਕਿਸਾਨਾਂ ਦੀ ਲੜਾਈ ਹੈ, ਕਿਸਾਨ ਮੁੱਦਿਆਂ 'ਤੇ ਲੜਾਈ ਹੈ, ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਲੜਾਈ ਹੈ, MSP ਦਾ ਇੱਕ ਕਾਨੂੰਨ ਬਣਾਉਣ ਦੀ ਲੜਾਈ ਹੈ। ਇਸ ਤੋਂ ਇਲਾਵਾ ਮੰਗਾਂ ਹੋਰ ਬਹੁਤ ਨੇ, ਖੇਤੀ ਦੀ ਮੰਗਾਂ ਵੀ ਹੋਰ ਬਹੁਤ ਨੇ, ਸੈਂਟਰ ਦੇ ਖਿਲਾਫ਼ ਵੀ ਬੜੀਆਂ ਮੰਗਾਂ ਹੋ ਸਕਦੀਆਂ ਨੇ, ਇਸ ਤੋਂ ਇਲਾਵਾ ਹੋਰ ਵੀ ਬੜੀਆਂ ਮੰਗਾਂ ਨੇ। ਪਰ ਅੱਜ ਇਹ ਜਿਹੜਾ ਪਿੜ ਹੈ
ਉਹਨਾਂ ਮੰਗਾਂ ਲਈ ਨਹੀਂ, ਇਹ ਪੀੜ ਕਿਸਾਨੀ ਮੁੱਦੇ ਲਈ ਹੈ। ਆਪਾਂ ਕਿਸਾਨੀ ਮੁੱਦੇ ਦੇ ਇਕੱਠੇ ਹੋਏ, ਸਾਡੀਆਂ ਵਿਚਾਰਧਾਰਾਵਾਂ ਵੱਖਰੀਆਂ ਹੋ ਸਕਦੀਆਂ ਨੇ, ਪਾਰਟੀਆਂ ਵੱਖਰੀਆਂ ਹੋ ਸਕਦੀਆਂ ਨੇ, ਕੋਈ ਅਕਾਲੀ ਹੋ ਸਕਦਾ, ਕੋਈ ਕਾਂਗਰਸੀ ਹੋ ਸਕਦਾ, ਕਮਿਊਨਿਸਟ ਹੋ ਸਕਦੇ ਨੇ, ਕੋਈ ਵੀ ਹੋਵੇ, ਪਰ ਅਸੀਂ ਕਿਸਾਨ ਹਾਂ। ਅਸੀਂ ਆਪਣੀ ਧਰਤੀ ਦੀ ਰਾਖੀ ਕਰਨ ਲਈ, ਜ਼ਮੀਨਾਂ ਦੀ ਰਾਖੀ ਕਰਨ ਲਈ ਇੱਥੇ ਪਹੁੰਚੇ। ਇਸ ਲਈ ਅੱਜ ਅਸੀਂ ਇਸ ਮੁੱਦੇ ਦੇ ਉੱਪਰ ਇਹ ਮੁੱਦੇ ਦੇ ਉੱਪਰ ਲੜਾਈ ਨੂੰ ਅੱਗੇ ਵਧਾਉਣਾ। ਔਰ ਜੋ ਸਰਕਾਰ ਜਿਹੜਾ ਤਾਨਾਸ਼ਾਹੀ ਹੁਕਮ ਵੀ ਦੇ ਰਹੀ ਹੈ, ਤਾਨਾਸ਼ਾਹੀ ਕਦਮ ਲੈ ਰਹੀ ਹੈ, ਉਹਨਾਂ ਕਦਮਾਂ ਦਾ ਟਾਕਰਾ ਕਰਨਾ। ਇਸ ਲਈ ਕਦੇ ਵੀ ਮੈਨੂੰ ਪਰਸੋਂ ਪ੍ਰੈਸ ਵਾਲੇ ਨੇ ਪੁੱਛਿਆ ਕਿ ਐਡੇ ਤਾਨਾਸ਼ਾਹੀ ਕਦਮ ਨੇ, ਤੁਹਾਡਾ ਮੋਰਚਾ ਕਿਸ ਤਰ੍ਹਾਂ ਚੱਲੇਗਾ। ਮੈਂ ਕਿਹਾ ਸ਼ਾਂਤਮਈ ਮੋਰਚਾ ਅੱਜ ਤੱਕ ਕਦੇ ਹਾਰਿਆ ਨਹੀਂ। ਇਹ ਸਾਰੇ ਸੰਸਾਰ ਦਾ ਇਤਿਹਾਸ ਹੈ, ਸਾਡੇ ਦੇਸ਼ ਦਾ ਵੀ ਇਤਿਹਾਸ ਹੈ ਕਿ ਜਦੋਂ ਸ਼ਾਂਤਮਈ ਲੋਕ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠੇ ਹੋਏ, ਉਹਨਾਂ ਕੋਲ ਕੋਈ ਹਥਿਆਰ ਨਹੀਂ ਹੁੰਦੇ, ਉਹ ਲੋਕ ਸ਼ਕਤੀ ਹੁੰਦੀ ਹੈ, ਲੋਕਾਂ 'ਚ ਬੜੀ ਤਾਕਤ ਹੈ, ਤਾਂ ਵੱਡੇ ਵੱਡੇ ਜਾਬਰ ਭਾਵੇਂ ਉਹਨਾਂ ਕੋਲ ਜਿੰਨੇ ਮਰਜ਼ੀ ਹਥਿਆਰ ਕਿਉਂ ਨਾ ਹੋਣ, ਉਹਨਾਂ ਕੋਲ ਪੁਲਿਸ ਹੋਵੇ, ਫੌਜ ਹੋਵੇ, ਉਹ ਸਾਰੀ ਬੇਹਥਿਆਰੀ ਹੋ ਜਾਂਦੀ ਹੈ, ਉਹ ਹਥਿਆਰ ਸੁੱਟਣ ਦੇ ਮਜਬੂਰ ਹੋ ਜਾਂਦੀ ਹੈ, ਸਰਕਾਰਾਂ ਮਜਬੂਰ ਹੋ ਜਾਂਦੀਆਂ ਨੇ। ਲੋਕ ਸ਼ਾਂਤਮਈ ਰਹਿਣ। ਇਹ ਮੋਰਚਾ ਜਿਹੜਾ ਪਿਛਲੇ 6 ਮਹੀਨਿਆਂ ਤੋਂ ਪੰਜਾਬ ਤੋਂ ਚੱਲਿਆ, ਔਰ ਇੱਥੇ ਤਕਰੀਬਨ 2.5 ਮਹੀਨੇ ਹੋਣ ਵਾਲੇ ਨੇ, ਇਹ ਮੋਰਚੇ ਨੇ ਇੰਨੀ ਸ਼ਾਂਤਮਈ ਰਹਿ ਕੇ ਆਪਣਾ ਸਾਰੇ ਸੰਸਾਰ 'ਚ ਇੱਕ ਨਵਾਂ ਇਤਿਹਾਸ ਸਿਰਜਿਆ। ਅੱਜ ਵੈਸੇ ਤਾਂ ਨਹੀਂ ਕਿ ਸੰਸਾਰ ਦੇ ਸਾਰੇ ਦੇਸ਼, ਉਹਨਾਂ ਦੇ ਪਾਰਲੀਮੈਂਟ ਮੈਂਬਰ, ਉਹਨਾਂ ਦੇ ਪ੍ਰਧਾਨ ਮੰਤਰੀ ਅੱਜ ਕਿਸਾਨਾਂ ਦੇ ਹੱਕ ਦੇ ਡਟ ਕੇ ਬਿਆਨ ਦੇ ਰਹੇ ਨੇ। ਅੱਜ ਉਹ ਮੋਦੀ ਨੂੰ ਕਹਿੰਦੇ ਨੇ ਕਿ ਐਡੇ ਕਾਲੇ ਕਾਨੂੰਨ ਤੁਸੀਂ ਖੇਤੀਬਾੜੀ ਨੂੰ ਬਰਬਾਦ ਕਰਨ ਲਈ ਬਣਾਏ, ਔਰ ਕਿਸਾਨ 2.5 ਮਹੀਨਿਆਂ ਤੋਂ ਸੜਕਾਂ ਦੇ ਉੱਪਰ ਰੁਲ ਰਹੇ ਨੇ, ਲੱਖਾਂ ਦੀ ਗਿਣਤੀ ਦੇ ਉੱਪਰ, ਸਰਦੀ ਦੇ ਉਹਨਾਂ ਉੱਪਰ ਲੰਘੀ, ਬਾਰਿਸ਼ ਉਹਨਾਂ ਦੇ ਉੱਪਰ ਲੰਘੀ, ਪਰ ਉਹਨਾਂ ਦੇ ਹੌਸਲੇ ਦਾ ਪਸਤ ਨਹੀਂ ਹੋਏ। ਇਸ ਲਈ ਤੁਸੀਂ ਉਹਨਾਂ ਕਾਨੂੰਨਾਂ ਦੇ ਲੀਕ ਮਾਰੋ, ਉਹਨਾਂ ਕਾਨੂੰਨਾਂ ਨੂੰ ਖਤਮ ਕਰੋ। ਸਰਕਾਰ ਦੇ ਬੜਾ ਭਾਰੀ ਦਬਾਅ ਹੈ, ਪਰ ਸਰਕਾਰ ਬੜੀ ਝੂਠੀ ਹੈ। ਪਾਰਲੀਮੈਂਟ ਦੇ ਅੰਦਰ ਵੀ ਖੇਤੀਬਾੜੀ ਮੰਤਰੀ, ਮੈਂ ਤਾਂ ਹੈਰਾਨ ਹੋਇਆ, ਇਹ ਕਹਿੰਦਾ ਹੋਇਆ ਕਿ ਕਾਨੂੰਨ ਬੜੇ ਅੱਛੇ ਨੇ, ਜਾਂ ਸਾਡੇ ਕੋਲ ਟੇਬਲ ਦੇ ਆਪਣੇ ਸਾਹਮਣੇ ਬੈਠਦਾ ਤਾਂ ਕੋਈ ਆਰਗੂਮੈਂਟ ਨਹੀਂ ਹੁੰਦਾ, ਕੋਈ ਦਲੀਲ ਨਹੀਂ ਹੁੰਦੀ, ਕਹਿ ਦਿੰਦਾ ਕਿ ਕਹੀਂ ਨਾ ਕਹੀਂ ਕਾਨੂੰਨੋਂ ਮੇਂ ਤੋਂ ਗਲਤੀ ਹੋਈ ਹੈ, ਇਨਕੋ ਠੀਕ ਕਰ ਦਿੱਤੇ ਹੈ। ਕਈ ਵਾਰੀ ਕਹਿ ਦਿੰਦਾ ਕਿ ਕਾਨੂੰਨ ਤੋਂ ਹਮਨੇ ਵਪਾਰੀਆਂ ਕੇ ਲਈ ਬਣਾਏ ਹੈ। ਅਸੀਂ ਕਿਹਾ ਜੇ ਵਪਾਰੀਆਂ ਲਈ ਬਣਾਏ ਤਾਂ ਇਹ ਕਿਸਾਨਾਂ ਦੇ ਉੱਪਰ ਕਿਉਂ ਠੋਸੇ ਗਏ? ਕਿਸਾਨ ਤਾਂ ਪੈਦਾ ਕਰਦਾ, ਜਾਂ ਸਾਨੂੰ ਮਾਰਕੀਟ ਦੀ ਜ਼ਰੂਰਤ ਹੈ, ਸਾਨੂੰ ਤਾਂ ਸਰਕਾਰੀ ਮੰਡੀਆਂ ਤੋਂ ਕੋਈ ਪ੍ਰੋਬਲਮ ਹੀ ਨਹੀਂ। ਤੁਸੀਂ ਪ੍ਰਾਈਵੇਟ ਮੰਡੀਆਂ, ਇਹ ਕਾਰਪੋਰੇਟ ਘਰਾਣੇ, ਅਦਾਨੀ ਅਬਾਨੀ, ਇਹਨਾਂ ਨੂੰ ਖੇਤੀਬਾੜੀ ਕਿਉਂ ਲਟਾਉਣਾ ਚਾਹੁੰਦੇ ਹੋ? ਬਾਕੀ ਖੇਤਰ ਦਾ ਤੁਸੀਂ ਲਟਾ ਦਿੱਤੇ, ਖੇਤੀਬਾੜੀ ਖੇਤਰ ਦਾ ਬਹੁਤ ਵੱਡਾ, ਇਹਦੀ ਵੀ ਬੋਲੀ ਕਰਕੇ, ਇਹਦਾ ਵੀ ਨਿੱਜੀਕਰਨ ਕਰਕੇ ਤੁਸੀਂ ਮੁੱਠੀ ਪਟਕਰਾਣਿਆਂ ਨੂੰ, ਜਿਹਨਾਂ ਤੁਸੀਂ ਕਰੋੜਾਂ ਰੁਪਏ ਲਏ ਹੋਏ ਹੈ, ਉਹਨਾਂ ਨੂੰ ਖੇਤੀਬਾੜੀ ਖੇਤਰ ਦੇ ਉੱਪਰ ਕਬਜ਼ਾ ਕਰਨ ਦੀ ਖੁੱਲ੍ਹ ਦਿੱਤੀ ਹੋਈ ਹੈ। ਸੋ ਮੈਂ ਲੰਬੀ ਗੱਲ ਨਹੀਂ ਕਰਨੀ, ਅਸੀਂ ਦਿੱਲੀ ਜਾਣਾ, ਵਕੀਲਾਂ ਦੀ ਮੀਟਿੰਗ ਹੈ, 5 ਵਜੇ ਪਹੁੰਚਣਾ, ਤੁਹਾਡੇ ਜਿਹੜੇ ਬੰਦ ਜਿਹੜਾਂ ਦੇ ਵਿੱਚ ਨੇ ਉਹਨਾਂ ਦੀ ਪੈਰਵਾਈ ਕਰਨ ਦੇ ਲਈ, ਜਿਹੜੇ ਲਾਪਤਾ ਨੇ ਉਹਨਾਂ ਦਾ ਪਤਾ ਕਰਨ ਦੇ ਲਈ ਮੈਂ ਥੋੜ੍ਹੇ ਸ਼ਬਦਾਂ ਦੇ ਤਾਂ ਬੇਨਤੀ ਕੀਤੀ ਹੈ ਕਿ ਜਿਹੜਿਆਂ ਨੂੰ ਅਜੇ ਵੀ ਕਿਸੇ ਨੇ ਕੋਈ ਸਾਨੂੰ ਜਾਣਕਾਰੀ ਨਹੀਂ ਦਿੱਤੀ, ਕਿਸੇ ਦਾ ਕੋਈ ਕਿਸਾਨ, ਕਿਸੇ ਦਾ ਕੋਈ ਨੌਜਵਾਨ ਅਜੇ ਲਾਪਤਾ ਹੈ, ਕਰ ਨਹੀਂ ਵਰਤਿਆ, 10 ਦਿਨਾਂ ਤੋਂ ਬਾਅਦ ਸਾਡੇ IT ਸੈੱਲ ਦਾ ਮੋਰਚਾ ਹੈ, ਉਹਦੇ ਉੱਪਰ ਦੱਸੋ, ਮੇਰਾ ਨੰਬਰ ਤੁਹਾਡੇ ਕੋਲ ਹੈ, ਪ੍ਰੇਮ ਸਿੰਘ ਭੰਗੂ ਮੇਰਾ ਨਾਂ ਹੈ, ਮੇਰਾ ਨੰਬਰ ਹੈ 98140047729, ਮੈਨੂੰ ਕਾਲ ਕਰਕੇ ਦੱਸੋ। ਸਾਡੇ ਪਿੱਛੇ ਲੜਕੀਆਂ ਵਕੀਲ ਬੈਠੀਆਂ ਨੇ, ਉਹਨਾਂ ਨੂੰ ਦੱਸੋ, ਕੋਈ ਜਾਣਕਾਰੀ ਦਿਓ ਤਾਂ ਕਿ ਉਹਨਾਂ ਦੀ ਪੈਰਵਾਈ ਹੋ ਸਕੇ। ਜਿਨ੍ਹਾਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹ ਵੀ ਪੇਰੈਂਟਸ, ਉਹਨਾਂ ਦੇ ਮਾਪੇ ਅੱਗੇ ਆਉਣ, ਸਾਡੇ ਨਾਲ ਤਾਲਮੇਲ ਕਰੋ ਤਾਂ ਕਿ ਉਹਨਾਂ ਦੀ ਜਲਦੀ ਜ਼ਮਾਨਤ ਕਰਾਈਏ। ਜਿਨ੍ਹਾਂ ਦੇ ਉੱਪਰ ਬਹੁਤੇ ਸੰਗੀਨ ਕੇਸ ਨਹੀਂ, ਉਹਨਾਂ ਦੀ ਜ਼ਮਾਨਤ ਪਹਿਲਾਂ ਕਰਾਵਾਂਗੇ। ਜਿਨ੍ਹਾਂ ਦੇ ਉੱਪਰ 307 ਵਰਗੀਆਂ ਖਤਰਨਾਕ ਧਾਰਾਵਾਂ ਨੇ, ਜਿਨ੍ਹਾਂ ਦੀ ਜ਼ਮਾਨਤ ਨਹੀਂ ਹੋ ਸਕਦੀ, ਉਹ ਥੋੜ੍ਹੀ ਜਿਹੀ ਠਹਿਰ ਕੇ ਕਰਾਵਾਂਗੇ। ਬੇਲਾਂ ਦਾ ਪ੍ਰੋਸੈਸ ਸ਼ੁਰੂ ਹੋ ਗਿਆ, 5 ਕਿਸਾਨ ਜ਼ਮਾਨਤਾਂ ਦੇ ਉੱਪਰ ਬਾਹਰ ਆ ਗਏ ਨੇ, ਔਰ ਇੱਕ ਇੱਕ ਕਰਕੇ ਜਿਹੜੀਆਂ ਬੇਲ ਐਪਲੀਕੇਸ਼ਨ, ਮੈਂ ਦਿੱਲੀ ਚੱਲਿਆ, ਸਾਡੇ ਜਿਹੜੇ ਵਕੀਲ ਨੇ ਉਹ ਦਾਇਰ ਕਰਨਗੇ ਥੋੜ੍ਹੀ ਦੇਰ ਦੇ ਵਿੱਚ। ਟਾਈਮ ਲੰਬਾ ਤਾਂ ਹੋ ਸਕਦਾ, ਕਿਉਂਕਿ ਕਚਹਿਰੀ ਦਾ ਪ੍ਰੋਸੈਸ ਲੰਬਾ ਹੁੰਦਾ। ਇੱਕ ਦਿਨ ਤੁਸੀਂ ਐਪਲੀਕੇਸ਼ਨ ਦਿਓ, ਦੂਜੇ ਦਿਨ ਲੱਗਦੀ ਹੈ, ਤੀਜੇ ਦਿਨ ਸਰਕਾਰ ਆਉਂਦੀ ਹੈ ਉੱਥੇ, ਫਿਰ ਬਹਿਸ ਹੁੰਦੀ ਹੈ, ਇਹ ਕਾਫੀ ਲੰਬਾ ਹੋ ਜਾਂਦਾ। ਪਰ ਫਿਰ ਵੀ ਇਸ ਪ੍ਰਕਿਰਿਆ ਨੂੰ, ਕਿਉਂਕਿ ਉਹ ਕਿਸਾਨ ਭਾਵੇਂ ਇਸ ਮੋਰਚੇ ਦੇ ਕਿਸਾਨ ਨੇ, ਭਾਵੇਂ ਪਿਛਲੇ ਮੋਰਚੇ ਦੇ ਕਿਸਾਨ ਨੇ, ਭਾਵੇਂ ਟਿੱਕਰੀ ਦੇ ਕਿਸਾਨ ਨੇ, ਹੈ ਤਾਂ ਉਹ ਕਿਸਾਨ ਸਾਰੇ ਆਏ ਖੇਤੀ ਕਾਨੂੰਨਾਂ ਦੇ ਖਿਲਾਫ, ਆਏ ਸਰਕਾਰ ਦੇ ਧੱਕੇਸ਼ਾਹੀ ਦੇ ਖਿਲਾਫ, ਇਸ ਲਈ ਉਹਨਾਂ ਦੀ ਪੈਰਵਾਈ ਕਰਨੀ, ਉਹਨਾਂ ਦੇ ਕੇਸ ਲੜਨੇ, ਉਹਨਾਂ ਦੀ ਜ਼ਮਾਨਤਾਂ ਕਰਾਉਣੀਆਂ,
ना कोई फीस ना कोई लोभ लालच, तो इसलिए तुम सू सहयोग दो, सारे की जानकारी दो कि जल्दी असी उधरले पास तो वेले हो के जड़ी साड़ी असल लड़ाई है खेती कानूनों के खिलाफ, ये लड़ाई नू तेज करिए, इनू पखाइए और सरकार नू मजबूर करिए काले कानून का लीक मार लई MSP के कानून बनाने लई। इन्नी बेनती करके थोड़ा सारे ना बहुत बहुत धन्यवाद। वाहिगुरू जी का खालसा, वाहिगुरू जी की फतेह।